ਜਿਹੜਾ ਸਾਡੇ ਕੋਲ ਆਇਆ ਸੀਗਾ ਇਹ ਤਕਰੀਬਨ ਇਹਦੀ ਉਮਰ 23 ਸਾਲ ਦੇ ਅਰਾਊਂਡ ਸੀ ਔਰ ਇਹ ਕੋਈ ਤਕਰੀਬਨ ਸਾਡੇ ਕੋਲ ਸ਼ਾਮ ਦੇ ਕੋਈ 5:30-6 ਵਜੇ ਦਾ ਟਾਈਮ ਸੀਗਾ ਜਦੋਂ ਆਇਆ ਸੀਗਾ ਔਰ ਪੇਸ਼ੈਂਟ ਦੀ ਜਿਹੜੀ ਹਾਲਤ ਸੀਗੀ ਉਹ ਬਹੁਤ ਹੀ ਮਤਲਬ ਨਾਜ਼ੁਕ ਸੀਗੀ ਜਦੋਂ ਆਇਆ ਸੀਗਾ ਪੇਸ਼ੈਂਟ ਆਲਮੋਸਟ ਸਬਕੌਨਸ਼ੀਅਸ ਸੀਗਾ ਔਰ ਕਾਫੀ ਸਾਰੇ ਉਹਦੇ ਮਲਟੀਪਲ ਕਿਸੇ ਨਾ ਕੋਈ ਰੰਜਿਸ਼ ਸੀਗੀ ਸ਼ਾਇਦ ਉਸ ਕਰਕੇ ਕੋਈ ਲੜਾਈ ਝਗੜਾ ਹੋਇਆ ਤਾਂ ਉਹਦੇ ਕਾਫੀ ਤੇਜ਼ ਹਥਿਆਰਾਂ ਨਾਲ ਮਤਲਬ ਵਾਰ ਕੀਤਾ ਹੋਇਆ ਸੀ ਉਹਦੇ 'ਤੇ ਔਰ ਕਾਫੀ ਜਿਹੜਾ ਪੇਸ਼ੈਂਟ ਜਦੋਂ ਆਇਆ ਸਾਡੇ ਕੋਲ ਉਹਦੇ ਦੋਨੋਂ ਬਾਹਾਂ ਦੇ ਉੱਪਰ ਕਾਫੀ ਮਲਟੀਪਲ ਕੱਟਸ ਸਨ ਔਰ ਰਾਈਟ ਸਾਈਡ ਦਾ ਜਿਹੜਾ ਉਹਦਾ ਗੁੱਟ ਸੀਗਾ ਆਲਮੋਸਟ ਜਿਹੜਾ ਉਹ ਕੱਟਿਆ ਪਿਆ ਸੀ ਆਲਮੋਸਟ ਨੀਅਰ ਟੋਟਲ ਐਂਪੂਟੇਸ਼ਨ ਸੀਗਾ 90% ਉਹਦਾ ਹੱਥ ਕੱਟਿਆ ਹੋਇਆ ਸੀ ਫਸਟ ਆਫ ਆਲ ਤਾਂ ਆਪਾਂ ਸਾਰੇ ਇੰਜਰੀਜ਼ ਸਾਰੇ ਉਹਦੇ ਕੱਪੜੇ ਪਹਿਲਾਂ ਅਸੀਂ ਉਤਾਰ ਕੇ ਸਾਰੀ ਇੰਜਰੀਜ਼ ਆਪਾਂ ਐਗਜ਼ਾਮਿਨ ਕੀਤੀਆਂ ਵੀ ਸੱਟ ਉਹਦੇ ਕਿੱਥੇ ਕਿੱਥੇ ਲੱਗੀ ਹੈਗੀ ਆ ਫਿਰ ਉਸ ਤੋਂ ਬਾਅਦ ਸਾਰੇ ਅਸੀਂ ਉਹਨਾਂ ਨੂੰ ਡਰੈਸਿੰਗਸ ਉਹਦਾ ਜਿੰਨਾ ਵੀ ਉਹਦੇ ਇੰਜਰੀਜ਼ ਸੀਗੀਆਂ ਉਹਨਾਂ ਨੇ ਡਰੈਸਿੰਗਸ ਕੀਤੀਆਂ ਨੇ ਡਰੈਸਿੰਗ ਕਰਨ ਤੋਂ ਬਾਅਦ ਫਿਰ ਉਹਨਾਂ ਵਾਈਟਲਸ ਵਗੈਰਾ ਦੇ ਸਾਰੇ ਵਾਈਟਲਸ ਉਹਦੇ ਕਾਫੀ ਨਾਜ਼ੁਕ ਸੀਗੇ ਬੀਪੀ ਬਹੁਤ ਘੱਟ ਸੀਗਾ ਜਦੋਂ ਆਇਆ ਸੀ ਪੇਸ਼ੈਂਟ ਸਾਡੇ ਕੋਲ ਔਰ ਉਸ ਤੋਂ ਬਾਅਦ ਉਹਨੂੰ ਰਿਸਸੀਟੇਟ ਕਰਕੇ ਆਪਾਂ ਉਹਨੂੰ ਆਲਮੋਸਟ 2 ਘੰਟੇ ਉਹਨੂੰ ਲੱਗ ਗਏ ਰਿਸਸੀਟੇਸ਼ਨ ਵਾਸਤੇ ਜਦੋਂ ਫਿਰ ਉਹਦੇ ਵਾਈਟਲਸ ਥੋੜ੍ਹੇ ਨੋਰਮਲ ਆਉਣ ਲੱਗੇ ਅਤੇ ਫਿਰ ਦੈਨ ਉਸ ਪੇਸ਼ੈਂਟ ਨੂੰ ਅਸੀਂ ਮਤਲਬ OT ਦੇ ਵਿੱਚ ਕਰਕੇ ਫਿਰ ਲਿਜਾ ਕੇ ਕੋਈ 5-6 ਘੰਟੇ ਉਹਦੀ ਸਰਜਰੀ ਚੱਲੀ ਹੈ ਅਤੇ ਉਹਦਾ ਹੱਥ ਹੁਣ ਆਲਮੋਸਟ ਕਿਊਰੇਬਲ ਹੈ ਠੀਕ ਹੈਗਾ ਹੁਣ ਕਿੰਨਾ ਜੀ ਪਰਸੈਂਟੇਜ ਦੇ ਹਿਸਾਬ ਨਾਲ ਗੱਲ ਕਰੀਏ ਤੇ ਹੱਥ ਦੇ ਵਿੱਚ ਜਿਹੜਾ ਕੱਟ ਸੀਗਾ ਜਾਂ ਹੱਡੀ ਦੇ ਵਿੱਚ ਕੱਟ ਸੀਗਾ ਉਹ ਮੈਜ਼ਰਮੈਂਟ ਦੇ ਹਿਸਾਬ ਨਾਲ ਕਿੰਨੀ ਪਰਸੈਂਟੇਜ ਕਰ ਸਕਦੇ ਅਗਰ ਮੈਜ਼ਰਮੈਂਟ ਦੇ ਹਿਸਾਬ ਨਾਲ ਅਸੀਂ ਦੇਖੀਏ ਤਾਂ ਆਲਮੋਸਟ ਉਹਦੇ ਜਿਹੜੇ ਹੱਥਾਂ ਦੇ ਜਿਹੜੇ ਨਾੜੂ ਹੁੰਦੇ ਨੇ ਅਗਲੇ ਤੇ ਪਿਛਲੇ ਉਹ ਦੋਨੋਂ ਚਾਰੋਂ ਕੱਟੇ ਹੋਏ ਸੀਗੇ ਸਵਾਏ ਅੰਗੂਠੇ ਨੂੰ ਛੱਡ ਕੇ ਔਰ ਪਲੱਸ ਉਹਦੀਆਂ ਜਿਹੜੀਆਂ ਖੂਨ ਦੀ ਨਾੜੀਆਂ 1 ਕੱਟੀ ਹੋਈ ਸੀਗੀ ਔਰ ਜਿਹੜੀਆਂ ਨਸਾਂ ਹੁੰਦੀਆਂ ਨੇ ਉਹ 2 ਕੱਟੀਆਂ ਹੋਈਆਂ ਸੀ ਆਲਮੋਸਟ 80-90% ਉਹਦਾ ਹੱਥ ਜਿਹੜਾ ਡੈਮੇਜ ਸੀਗਾ ਇਹਦੇ ਵਿੱਚ ਸਾਨੂੰ ਹੱਡੀ ਦਾ ਜਿਹੜਾ ਇਲਾਜ ਆ ਹੱਡੀ ਦਾ ਤਾਂ ਅਸੀਂ ਬਾਅਦ ਵਿੱਚ ਕੀਤਾ ਪਹਿਲਾਂ ਅਸੀਂ ਉਹਦੇ ਜਿਹੜੇ ਨਾੜੂ ਕੱਟੇ ਹੋਏ ਸੀ ਉਹ ਰਿਪੇਅਰ ਕੀਤੇ ਫਿਰ ਅਸੀਂ ਉਹਦੀ ਆਰਟਰੀ ਰਿਪੇਅਰ ਕੀਤੀ ਹੈ ਔਰ ਫਿਰ ਅਸੀਂ ਉਹਨਾਂ ਦੇ ਨਰਵਸ ਜਿਹੜੀਆਂ ਕੱਟੀਆਂ ਹੋਈਆਂ ਸੀਗੀਆਂ ਉਹ ਰਿਪੇਅਰ ਕੀਤੀਆਂ ਉਸ ਤੋਂ ਬਾਅਦ ਫਿਰ ਮੈਂ ਉਹਦੇ ਹੱਡੀ ਦੇ ਜਿਹੜੇ ਆਪਰੇਸ਼ਨ ਗੁੱਟ ਦੀ ਜਿਹੜੀ ਹੱਡੀਆਂ ਸੀ ਉਹਦਾ ਓਪਰੇਟ ਕੀਤਾ ਫਿਰ ਉਹਦੇ ਬਾਂਹ ਦੀ ਹੱਡੀ ਇੱਕ ਟੁੱਟੀ ਹੋਈ ਸੀ ਉਹ ਓਪਰੇਟ ਕੀਤਾ ਆਲਮੋਸਟ ਕੋਈ 5-6 ਘੰਟੇ ਲੱਗ ਗਏ ਸੀ ਆਪਰੇਸ਼ਨ ਨੂੰ ਜੇ ਪਰਿਵਾਰਕ ਦੇ ਵੱਲੋਂ ਅੰਮ੍ਰਿਤਸਰ ਜਾਂਦਾ ਜਾਂ ਕੋਈ ਡਿਲੇ ਪੈ ਜਾਂਦਾ ਸਮਾਂ ਕਿੰਨੇ ਸਮੇਂ ਵਿੱਚ ਜਿਹੜਾ ਕੰਮ ਖਾ ਲਿਆ ਉਹ ਇਹ ਪੇਸ਼ੈਂਟ ਨੂੰ ਜਦੋਂ ਇਹ ਇੰਸੀਡੈਂਟ ਹੋਇਆ ਤਾਂ ਪੇਸ਼ੈਂਟ ਤਾਂ ਆਈ ਥਿੰਕ ਕਿ ਵਿਦਇਨ 15-20 ਮਿੰਟ ਦੇ ਵਿੱਚ ਮੇਰੇ ਕੋਲ ਆ ਗਿਆ ਸੀਗਾ ਇੱਥੇ ਔਰ ਅਸੀਂ ਉਹਨੂੰ ਪੂਰਾ ਆਪਟੀਮਾਈਜ਼ ਕਰਕੇ ਅਤੇ ਫਿਰ ਅਸੀਂ ਉਹਨੂੰ ਥੀਏਟਰ ਵਿੱਚ ਲੈ ਕੇ ਗਏ ਹਾਂ ਔਰ ਤਕਰੀਬਨ ਜੇ ਪੇਸ਼ੈਂਟ ਦੇ ਜੇ ਪੂਰਾ ਹੱਥ ਵੀ ਵੱਢਿਆ ਜਾਵੇ ਤਾਂ ਉਹਨੂੰ ਅਸੀਂ 4-5 ਘੰਟਿਆਂ ਦੇ ਵਿੱਚ ਆਪਾਂ ਉਹਨੂੰ ਜੋੜ ਸਕਦੇ ਹਾਂ ਘੱਟੋ ਘੱਟ 4-5 ਘੰਟੇ ਦਾ ਤੇ ਇਹਦੇ ਵਿੱਚ ਗੈਪ ਅਗਰ ਹੋ ਜਾਂਦਾ ਤੇ ਫਿਰ ਉਹਦੇ ਵਿੱਚ ਜਿਹੜਾ ਪ੍ਰੋਗਨੋਸਿਸ ਫਿਰ ਉਹਦੇ ਵਿੱਚ ਨਾ ਬੈਡ ਹੁੰਦਾ ਪਰ ਜਿੰਨਾ ਜਲਦੀ ਉਹਦੇ ਵਿੱਚ ਆਪਰੇਟ ਕਰ ਦਿੱਤਾ ਜਾਵੇ ਉਹਨਾਂ ਵਧੀਆ ਪ੍ਰੋਗਨੋਸਿਸ ਹੁੰਦਾ ਸਫਲ ਹੋ ਗਿਆ ਆਪਰੇਸ਼ਨ ਠੀਕ ਹੈ ਬੱਚੇ ਹਾਂ ਬੱਚੇ ਦਾ ਜਿਹੜਾ ਹੱਥ ਹਾਂ ਇਹਨੂੰ ਘੱਟੋ ਘੱਟ ਵੀ ਜਿਹੜਾ ਆਪਰੇਸ਼ਨ ਤੇ ਚਲੋ ਠੀਕ ਹੋ ਗਿਆ ਹੁਣ ਇਸ ਤੋਂ ਬਾਅਦ ਇਹਦੀ ਰੀਹੈਬਿਲੀਟੇਸ਼ਨ ਹੋਣੀ ਹੈ 4 ਹਫ਼ਤੇ ਤੇ ਅਸੀਂ ਇਹਨਾਂ ਦੇ ਜਿਹੜੇ ਅੰਦਰ ਵਾਲੇ ਜਿਹੜੀ ਮੂਵਮੈਂਟਸ ਆ ਟਾਂਕਿਆਂ ਦੀ ਉਹਨੇ ਉਹਦੀ ਆਪਾਂ ਸ਼ੁਰੂ ਕਰਾਂਗੇ ਮੂਵਮੈਂਟਸ ਹੱਥ ਦੀ ਸੋ ਔਰ ਆਲਮੋਸਟ ਇਹਨੂੰ 2-3 ਮਹੀਨੇ ਲੱਗ ਸਕਦੇ ਆ ਪ੍ਰੋਪਰ ਕੰਮ ਤੇ ਆਉਣ ਦੇ ਹੱਥ ਪਹਿਲਾਂ ਜਿੱਦਾਂ ਆਮ ਹੱਥ ਕੰਮ ਕਰਦਾ ਉਸ ਤੋਂ ਬਾਅਦ ਪੂਰਾ ਹੋਣ ਤੋਂ ਬਾਅਦ ਦਾ ਟਾਈਮ ਤੇ ਉਦਾਂ ਹੀ ਕੰਮ ਕਰੂਗਾ ਇਹ 4 ਹਫ਼ਤਿਆਂ ਦੇ ਬਾਅਦ ਅਸੀਂ ਇਹਨਾਂ ਦੀ ਜਿਹੜਾ ਮੂਵਮੈਂਟ ਸਟਾਰਟ ਕਰਨੀ ਹੈ ਜਿਹੜੀ ਪੈਸਿਵ ਮੂਵਮੈਂਟ ਹੁੰਦੀ ਹੈ ਉਸ ਤੋਂ ਬਾਅਦ ਫਿਰ ਫਿਜ਼ੀਓਥੈਰੇਪੀ ਡਿਪਾਰਟਮੈਂਟ ਦਾ ਰੋਲ ਹੋਏਗਾ ਇਹਦੇ ਵਿੱਚ ਔਰ ਆਈ ਥਿੰਕ ਕਿ ਜਿਸ ਤਰ੍ਹਾਂ ਦੀ ਅਸੀਂ ਸਰਜਰੀ ਕੀਤੀ ਹੈ ਆਲਮੋਸਟ ਕਲੀਨ ਐਂਡ ਕਲੀਨ ਕੱਟ ਸੀਗੇ ਔਰ ਅਸੀਂ ਜਿੰਨੇ ਵੀ ਉਹਦੇ ਨਾੜੂ ਸੀਗੇ ਕੱਟੇ ਹੋਏ ਆਲਮੋਸਟ ਆਪਾਂ ਇਹ ਰੇਨ ਐਸਮੋਸਿਸ ਕਰ ਦਿੱਤੀ ਹੈ ਔਰ 100% ਉਹਦਾ ਹੱਥ ਚੱਲੇਗਾ ਹਾਂਜੀ ਉਹ ਬਿਲਕੁਲ 100% ਸਕਸੈਸਫੁਲ ਹੈ ਇਹ ਹੁਣ ਕੰਪਲੀਟ ਹੋ ਗਿਆ ਹੋਰ ਵੀ ਹੋਣੀਆਂ ਸਰਜਰੀ ਹਾਂ ਉਹਦੇ ਹੱਡੀਆਂ ਹੋਰ ਵੀ ਟੁੱਟੀਆਂ ਹੋਈਆਂ ਨੇ ਮਤਲਬ ਦੂਸਰੀ ਬਾਂਹ ਦੀਆਂ ਟੁੱਟੀਆਂ ਹੋਈਆਂ ਹੱਡੀਆਂ ਉਹਨਾਂ ਦਾ ਅਸੀਂ ਅਜੇ 1-2 ਵਾਰੀ ਸ਼ਾਇਦ ਸਾਨੂੰ ਉਹਦਾ ਆਪਰੇਟ ਕਰਨਾ ਪਊਗਾ ਦੂਸਰੀ ਬਾਂਹ ਦਾ